सत श्री अकाल डी फाइव चैनल पंजाबी देख रहे सारे दर्शकों का मैं धर्मेंद्र संधू स्वागत करता है। शुगर शुगर नूं बीमारी कहा जाता है, रोग कहा जाता है, तो समस्या बड़ी गंभीर हो जाती है। तो हौली हौली जेकर इहदा परहेज़ ना किया जाए, कंट्रोल ना रख्या जाए, तो मल्टीपल ऑर्गन फेलोर हो जाता है, यानी कि तुहाडे शरीर के अंदरूनी अंग जिन्हां दे उत्ते तुहाडा शरीर निर्भर करता वो हौली हौली काम करना बंद कर देंदे ने, ते जिस तों बाद जो इंसान का हशर हुंदा है सब जानते हैं। पर समा रहिंदे जेकर शुगर नूं कंट्रोल कर लिया जाए, तुहाडी शुगर वधी होई है उसनूं कंट्रोल कर सकते हो, तो तुहाडे हथ दे विच है कि तुसीं कई तरह दीआं समस्यावां तों बच सकते हो। अज असीं इक वार फिर पहुंचे हाँ चंडीगढ़ सैक्टर 44D जिथे वरदान आयुर्वेदिक सेंटर है, तो उन्हां लोकां वास्ते वरदान सिद्ध हो रहा है जिहड़े इस समस्या तो पीड़ित ने, क्योंकि इत्थे 30 सालां दी खोज तो बाद अजिहे प्रोडक्ट बनाए गए ने, शुद्ध आयुर्वेदिक दवाइयां बनाईयां गईयां ने जिहड़ियां तुहाडी शुगर नूं कंट्रोल रख सकदियां ने ते तुहानूं नवां जीवन दे सकदियां ने। ते मेरे नाल वरदान आयुर्वेदिक सेंटर दे MD मिस्टर सुभाष गोयल जी मौजूद ने। सब तो पहला उन्हां दा स्वागत करदे हां। गोयल साहब स्वागत है जी। जी धर्मेंद्र जी तुहाडा भी बहुत बहुत स्वागत है, और जिन्हें भी दर्शक अपने D5 चैनल देख रहे हैं सारे नूं मेरे वालों बहुत ही प्यार भरी सत्कार भरी सत श्री अकाल जी, नमस्कार। गुल साहब अक्सर आप गल करते हैं जी, पिछले एपीसोड दे विच भी आप शुगर नूं लैके बड़ी चिंता जाहिर की सी कि की कारण ने, क्यों शुगर हो जाती है, किन्नी खतरनाक हो जाती है, तो तुसीं गल कही सी कि शुगर बीमारी नहीं हैगी, शुगर नूं तुसीं कंट्रोल कर सकते हो, जेकर कंट्रोल कर लिया उहदे उत्ते जित पा ली तां तुहाडी अद्धी जिहड़ी इह समस्या है बिल्कुल खत्म होनी शुरू हो जाएगी। सो तुहाडे कोल असीं अक्सर आउंदे रहिंदे आ, ते अज तुहाडे तों थोड़े जे तजर्बे भी जाणांगे कि किन्ने क तरीके दे नाल लोक तुहाडे कोल आए, किन्ने क लोकां नूं इह जिहड़ा तुहाडा वरदान आ उहने राहत दित्ती है, ते कोई होर इस दे विच नवीं खोज होई होवे कि शुगर दे जिहड़े रोगी ने जां जिहड़े शुगर तों लोक परेशान ने उहनां वास्ते कोई उम्मीद दी किरण जागी होवे। सब तों पहला तां मैं धर्मेंद्र जी इक गल कहूंगा कि जिहड़ा शुगर दा रोग है इह वाकई अपने आप च इक बड़ा चिंता दा विशा है। क्यों है? क्योंकि इहनूं फोबिया बनाता गया, डर पैदा कर दिता गया कि जदों इंसान नूं शुगर दा रोग इक वारी पता लग जांदा है कि मैनूं शुगर है जी, फिर उहदे अंकड़े पता लगदे ने किन्नी शुगर है, 500 है। अच्छा, जदों उहनूं शुगर वधी हुई पता लगदी है ਤਾਂ ਉਹਦਾ ਉਹਦਾ ਜਿਹੜੀ ਇਮਿਊਨ ਪਾਵਰ ਉਹ ਘੱਟ ਜਾਂਦੀ ਹੈ। ਜਦ ਉਹਨੂੰ ਚਾਹੇ ਮਸ਼ੀਨ ਗਲਤ ਹੀ ਦੱਸ ਦੇਵੇ ਵੀ ਅੱਜ ਸ਼ੂਗਰ ਠੀਕ ਆ, ਫਿਰ ਉਹ ਠੀਕ ਆ, ਪਹਿਲੀ ਗੱਲ। ਔਰ ਜਿਹਨੂੰ ਸ਼ੂਗਰ ਪ੍ਰੋਬਲਮ ਹੈਗਾ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਜਿਹਦੀ ਸ਼ੂਗਰ ਦਾ ਲੈਵਲ 200, 300, 400, 500 ਮਿਲੀਗ੍ਰਾਮ ਤੱਕ ਵੀ ਜੀ, ਮਤਲਬ ਮੈਂ ਉਹ ਵੀ ਦੇਖੇ ਨੇ ਜਿਹਨਾਂ ਦੇ ਗਲੂਕੋਮੀਟਰ 'ਚ ਸ਼ੂਗਰ ਦਾ ਅੰਕੜਾ ਹੀ ਨਹੀਂ ਆ ਰਿਹਾ ਸੀ, ਇੰਨੀ ਅੱਪ ਹੋਈ ਹੋਈ ਸੀ, ਮਤਲਬ ਮੀਟਰ ਵੀ ਦੱਸਣ ਨੂੰ ਤਿਆਰ ਨਹੀਂ ਇਹਨੂੰ ਕਿੰਨੀ ਸ਼ੂਗਰ ਹੈ। ਉਹ ਲੋਕ ਵੀ ਛੋਟੀਆਂ ਛੋਟੀਆਂ 2-3 ਚੀਜ਼ਾਂ, ਮੇਰੀਆਂ ਹੱਥ ਜੋੜ ਕੇ ਬੇਨਤੀ ਹੈ, ਨੋਟ ਕਰ ਲਓ, ਘਰੇ ਬਣਾ ਲਓ। ਆਪਾਂ ਜਦੋਂ ਦੌੜਦੇ ਹਾਂ ਨਾ ਡਾਕਟਰਾਂ ਕੋਲ, ਵੱਡੇ ਵੱਡੇ ਹਸਪਤਾਲਾਂ 'ਚ ਦੇਖੋ ਸ਼ੂਗਰ ਦੀ ਬਿਮਾਰੀ ਹੈ, ਤੁਸੀਂ ਉੱਠ ਕੇ ਤੁਰ ਪੈਂਦੇ ਹੋ ਮਲਟੀ ਸਪੈਸ਼ਲਿਸਟ ਹੋਸਪਿਟਲ ਦੇ ਵਿੱਚ, ਆਪਾਂ ਚੱਲ ਪੈਂਦੇ ਹਾਂ ਪੋਸਟ ਗ੍ਰੈਜੂਏਟ ਇੰਸਟੀਚਿਊਟ ਦੇ ਵਿੱਚ, ਉੱਥੇ ਬਈ ਇਹਦਾ ਕੀ ਮਤਲਬ ਹੈ? ਇਹ ਤੁਹਾਡਾ ਜਿਹੜਾ ਇੱਕ GP ਹੈ ਉਹ ਤੁਹਾਨੂੰ ਕੰਟਰੋਲ ਕਰ ਸਕਦਾ। ਚਲੋ ਜੇ ਤੁਸੀਂ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਹੋ, ਅਸੀਂ ਤਾਂ ਆਯੁਰਵੈਦਿਕ ਵਾਲਿਆਂ ਕੋਲ ਜਾਣਾ ਹੀ ਨਹੀਂ, ਮੈਂ ਕਹਿੰਦਾ ਮੰਨ ਲੈਂਦੇ ਹਾਂ ਤੁਹਾਡੀ ਗੱਲ, ਠੀਕ ਹੈ। ਪਰ ਤੁਹਾਨੂੰ ਇੱਕ ਗੱਲ ਮੈਂ ਅੱਜ ਇਹ ਗੱਲ ਮਨਾ ਕੇ ਹਟੂੰਗਾ ਕਿ ਆਯੁਰਵੇਦ ਹੀ ਸ਼ੂਗਰ ਦੀ ਬਿਮਾਰੀ ਨੂੰ ਜੜ੍ਹ ਤੋਂ ਕੰਟਰੋਲ ਕਰ ਸਕਦਾ। ਇਹ ਜਿਹੜੀ ਮੇਰੀ ਜੜ੍ਹ ਤੋਂ ਕੰਟਰੋਲ ਵਰਡ ਹੈ, ਇਹਨੂੰ ਜੜ੍ਹ ਤੋਂ ਖਤਮ ਨਾ ਸਮਝ ਲਿਓ ਜੀ। ਜੜ੍ਹ ਤੋਂ ਖਤਮ ਨਹੀਂ ਹੁੰਦਾ ਸ਼ੂਗਰ ਦਾ ਰੋਗ, ਇਹ ਜਿਹੜਾ ਵੀ ਇਨਸਾਨ ਤੁਹਾਨੂੰ ਇਹ ਕਹਿ ਦਿੰਦਾ ਨਾ ਮੈਂ ਸ਼ੂਗਰ ਰੋਗ ਨੂੰ ਜੜ੍ਹੋਂ ਖਤਮ ਕਰ ਦੂੰਗਾ, ਬਸ ਉੱਥੇ ਹੀ ਚੁੱਪ ਕਰ ਜਾਓ, ਆਪਦੀ ਇੱਜ਼ਤ ਆਪਣੇ ਹੱਥ, ਨਾ ਉਹਨੂੰ ਕੁਛ ਕਹੋ ਨਾ ਉਹਦੇ ਨਾਲ ਅੱਗੇ ਚੱਲੋ। ਜਿਹੜਾ ਇਨਸਾਨ ਇਹ ਕਹਿ ਦੇਵੇ ਤੁਹਾਨੂੰ ਸ਼ੂਗਰ ਤੁਹਾਡੀ ਕੰਟਰੋਲ ਹੋ ਜੂਗੀ, ਲਾਈਫ ਟਾਈਮ ਤੁਹਾਡੀਆਂ ਦਵਾਈਆਂ ਚੱਲਣਗੀਆਂ, ਉਹ ਕਿਤੇ ਨਾ ਕਿਤੇ ਤੁਹਾਡਾ ਦੋਸਤ ਹੈ, ਤੁਹਾਨੂੰ ਸਹੀ ਰਾਏ ਦੇ ਰਿਹਾ। ਔਰ ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹੋ ਸਕਦਾ ਜੇ ਤੁਸੀਂ ਧਿਆਨ ਨਾਲ ਮੇਰੀ ਗੱਲ ਸੁਣੋਗੇ। ਨੰਬਰ 1 ਜੀ, ਆਮਲੇ ਦਾ ਪਾਊਡਰ। ਨੰਬਰ 2 ਅਸ਼ਵਗੰਧ ਪਾਊਡਰ। ਦੋ ਚੀਜ਼ਾਂ ਭਾਈ ਸਾਹਿਬ ਪੱਲੇ ਬੰਨ ਲਓ, ਆਮਲੇ ਦਾ ਚੂਰਨ ਰਾਤ ਨੂੰ ਪਾਣੀ 'ਚ ਭਿਉਂ ਕੇ ਰੱਖੋ 1 ਚਮਚਾ। ਗੌਰ ਨਾਲ ਸੁਣ ਲਓ, 2 ਵਾਰ ਵੀਡੀਓ ਬੈਕ ਕਰਕੇ ਸੁਣ ਲਿਓ, ਕਿਉਂਕਿ ਇੱਕ ਵਾਰ ਕਹੀ ਹੋਈ ਗੱਲ ਜਲਦੀ ਸਮਝ ਨਹੀਂ ਆਉਂਦੀ। ਆਮਲੇ ਦਾ ਚੂਰਨ ਰਾਤ ਨੂੰ 1 ਚਮਚਾ 1 ਕੱਪ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ,
पानी होना कच का गिलास होना चाहिए या कप होना चाहिए, कोई होर धातु नहीं होनी चाहिए, क्योंकि ह पानी जोड़ा हैगा ये उस धातु का भाव ले लैंदा जिहड़ी भी धातु च पाओगे, सिर्फ कच का भाव नहीं लैंदा है। क्यों कई बार तुसी ये गाना जरूर सुनिया होगा, पानी रे पानी तेरा रंग कैसा जिसमें मिला दो बने उस जैसा, इहदा मतलब यही सीगा। एक एक बंदे नूं गल एक एक बच्चे नूं समझाउण दी गल है कि पानी नूं जदों तुसीं भिओ के रात नूं रखना दवाई नूं कोई नूं भी उहदे विच पा के लैणी आ, जिवें तुहानूं कई विद्वानां ने दस्सिया भी कॉपर दे गलास च पानी पिया करो, क्यों दस्सिया क्योंकि कॉपर दा भाव लै लैंदा। इस करके पहला साढ़े बजुर्ग चांदी के बर्तन च खाना खाते सी, पानी पीते सी, सोने के बर्तन च भी महाराजे राजे महाराजे पीते सी, क्योंकि सोना जिहड़ा आपदा भाव दिंदा है पानी नूं, शरीर दीआं आंतड़ियां नसां नूं ताकत दिंदा हो। ਤਾਂ ਇਸ ਕਰਕੇ ਮੈਂ ਤੁਹਾਨੂੰ ਜਿਹੜੀ ਚੀਜ਼ ਦੱਸਣ ਚੱਲਿਆ ਉਹ ਆਪਣੇ ਵਰਗੇ ਤੁਹਾਡੇ ਮੇਰੇ ਵਰਗੇ ਜਿਹੜੇ ਮਿਡਿਓਕਰ ਆਪਾਂ ਲੋਕ ਹਾਂ, ਮੀਡੀਅਮ ਲੋਕ ਹਾਂ, ਆਪਣੇ ਵਾਸਤੇ ਸਭ ਤੋਂ ਵਧੀਆ ਚੀਜ਼ ਆਮਲੇ ਦਾ ਚੂਰਨ, ਸਭ ਤੋਂ ਸਸਤਾ ਔਰ ਸਭ ਤੋਂ ਕਾਮਯਾਬ ਆਮਲੇ ਦਾ ਚੂਰਨ, ਇੱਕ ਚਮਚਾ ਰਾਤ ਨੂੰ ਇੱਕ ਗਲਾਸ ਕੱਚ ਦਾ ਲੈ ਕੇ ਉਹ 'ਚ ਭਿਓ ਕੇ ਰੱਖ ਦਿਉ ਜੀ। ਸਵੇਰੇ ਉੱਠ ਕੇ ਉਹਨੂੰ, ਅੱਜ ਕੱਲ੍ਹ ਠੰਡ ਹੈ, ਬਹੁਤ ਠੰਡ ਹੈ ਮੈਂ ਮੰਨਦਾ, ਪਰ ਠੰਡ ਦੇ ਮੌਸਮ 'ਚ ਜੇ ਆਪਾਂ ਲੈਣਾ ਤਾਂ ਇਹਨੂੰ ਤੁਸੀਂ ਇੱਕ ਗਰਮ ਪਾਣੀ ਕਰੋ ਸਵੇਰੇ ਲੋਟੇ ਦੇ ਵਿੱਚ ਜਾਂ ਡੌਂਗੇ ਦੇ ਵਿੱਚ, ਉਹ ਜਿਹੜੇ ਗਲਾਸ 'ਚ ਪਾਣੀ ਭਿਓ ਕੇ ਰੱਖਿਆ ਸੀ ਆਮਲੇ ਦਾ, ਉਹ ਪਾਣੀ ਦੇ ਵਿੱਚ ਉਹਨੂੰ ਗਲਾਸ ਨੂੰ ਰੱਖ ਦਿਓ, ਉਹਨੂੰ ਪਾਣੀ ਨੂੰ ਨਹੀਂ ਉਬਾਲਣਾ ਆਪਾਂ ਨੇ, ਉਹ ਉਬਲਦੇ ਪਾਣੀ 'ਚੋਂ ਗਲਾਸ ਰੱਖ ਦਿਓ, ਉਹ ਅੰਦਰੋਂ ਉਹਦੀ ਹੀਟ ਲੈ ਲੇਗਾ, ਉਹਨੂੰ ਗੁਣਗੁਣਾ ਜਿਹਾ ਕਰਕੇ ਚਮਚੇ ਨਾਲ ਘੋਲ ਕੇ ਸਵੇਰੇ ਖਾਲੀ ਪੇਟ ਪੀ ਲਓ, ਬਰੱਸ਼ ਕਰਨ ਤੋਂ ਬਾਅਦ ਤੁਰੰਤ, ਔਰ ਪੀਣਾ ਸਿਪ ਕਰ ਕਰਕੇ ਆ, ਇੱਕਦਮ ਨਹੀਂ ਗਟਕ ਕੇ ਪੀਣਾ ਦਾਰੂ ਵਾਲਿਆਂ ਵਾਂਗੂ, ਆਪਾਂ ਨੇ ਪੀਣਾ ਸਿਪ ਕਰ ਕਰਕੇ। ਕਿਉਂ ਜਦੋਂ ਤੁਸੀਂ ਪਾਣੀ ਦਾ ਘੁੱਟ ਭਰਦੇ ਹੋ ਮੂੰਹ 'ਚ ਉਹਨੂੰ ਹਿਲਾਉਂਦੇ ਹੋ, ਮੂੰਹ ਦੇ ਵਿੱਚ ਇੱਕ ਸਲਾਈਵਾ ਬਣਦਾ, ਮੂੰਹ ਦੇ ਵਿੱਚ ਇੱਕ ਆਪਣੇ ਐਸਾ ਸਲਾਈਵਾ ਬਣਦਾ ਜਿਹੜਾ ਸਾਡੇ ਪਾਚਨ ਕਿਰਿਆ ਨੂੰ ਠੀਕ ਕਰਦਾ, ਪਾਚਨ ਤੰਤਰ ਨੂੰ ਠੀਕ ਕਰਦਾ। ਸਾਨੂੰ ਇਹੀ ਸਿਖਾਇਆ ਮਾਲਕ ਨੇ, ਕਿਉਂਕਿ ਸਾਨੂੰ ਬੁੱਧੀ ਬਖਸ਼ੀ ਆ। ਜਾਨਵਰ ਜਿਹੜੇ ਆ ਤੁਸੀਂ ਦੇਖੇ ਹੋਣੇ ਆ, ਖੁਰਾਕ ਖਾਣ ਤੋਂ ਬਾਅਦ ਕੀ ਕਰਦੇ ਆ, ਖੁਰਲੀ ਕੋਲ ਬੈਠੇ ਜੁਗਾਲੀ ਕਰੀ ਜਾਂਦੇ ਆ, ਝੱਗ ਬਣ ਬਣ ਗਿਰਦੀ ਆ, ਸਮਝ ਗਏ ਨਾ। ਉਸੇ ਤਰ੍ਹਾਂ ਸਾਡੇ ਮੂੰਹ 'ਚ ਵੀ ਸਲਾਈਵਾ ਬਣਦਾ, ਉਹ ਸਾਨੂੰ ਪੇਟ ਦੇ ਵਿੱਚ ਲਿਜਾਣ ਲਈ ਕਿਹਾ ਗਿਆ ਸਾਡੇ ਮਾਲਕ ਨੇ ਜੀ। ਜਦੋਂ ਸਾਡੇ ਪੇਟ 'ਚ ਜਾਂਦਾ ਉਹ ਤਾਂ ਸਾਡੇ ਪਾਚਨ ਤੰਤਰ ਨੂੰ ਠੀਕ ਕਰਦਾ, ਪਾਚਨ ਤੰਤਰ ਠੀਕ ਹੋਣ ਦੇ ਨਾਲ ਪਤਾ ਕੀ ਹੁੰਦਾ, ਹਾਰਟ ਬ੍ਰੇਨ ਔਰ ਲੀਵਰ ਸੌਫਟ ਹੁੰਦਾ, ਪੈਨਕ੍ਰਿਆਸ ਦੇ ਬੀਟਾ ਸੈਲਜ ਨੂੰ ਸਾਹ ਮਿਲਦਾ, ਥੋੜ੍ਹੀ ਜਿਹੀ ਉਹਨਾਂ ਨੂੰ ਲੱਗਦਾ ਵੀ ਅੱਜ ਸਾਡੀ ਵੀ ਸੁਣਵਾਈ ਹੋ ਗਈ, ਤਾਂ ਉਹਦੇ ਨਾਲ ਕੀ ਆ ਉਹਨੇ ਤੁਹਾਡੇ ਅੰਦਰੋਂ ਵਾਸ਼ ਕਰ ਦੇਣਾ, ਔਰ ਤੁਸੀਂ ਬਹੁਤ ਸੁਖੀ ਮਹਿਸੂਸ ਕਰੋਗੇ। 15-20 ਮਿੰਟ ਬਾਅਦ ਤੁਹਾਨੂੰ ਐਂ ਲੱਗੂ ਵੀ ਸਰੀਰ ਐਂ ਲੱਗਦਾ ਜਿਵੇਂ ਬਹੁਤ ਹਲਕਾ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਦੂਜਾ ਕੰਮ ਕੀ ਕਰਨਾ, ਉਸੇ ਟਾਈਮ ਉਸੇ ਗਲਾਸ ਨੂੰ ਧੋ ਕੇ ਉਹਦੇ ਵਿੱਚ ਅਸ਼ਵਗੰਧ ਇੱਕ ਚਮਚਾ ਪਾ ਦੇਣਾ, ਪਾਊਡਰ ਅਸ਼ਵਗੰਧ ਪਾਊਡਰ ਉਹਦੇ ਵਿੱਚ ਇੱਕ ਚਮਚਾ ਪਾ ਦੇਣਾ, ਉਸੇ ਤਰ੍ਹਾਂ ਉਹਦੇ ਵਿੱਚ ਪਾਣੀ ਪਾ ਕੇ ਰੱਖ ਦੇਣਾ, ਉਹਨੂੰ ਢੱਕ ਕੇ ਰੱਖ ਦੇਣਾ। ਸ਼ਾਮ ਨੂੰ ਜਦੋਂ 5 ਵੱਜ ਗਏ, ਜਦੋਂ ਚਾਹ ਪੀਣ ਦਾ ਟਾਈਮ ਹੈ, ਕੋਸ਼ਿਸ਼ ਕਰੋ ਚਾਹ ਨੂੰ ਅਵੋਇਡ ਕਰ ਦਿਓ, ਕਿਧਰੇ ਨਹੀਂ ਕੁਛ ਹੁੰਦਾ, ਐਵੇਂ ਦਿਮਾਗ 'ਤੇ ਬੋਝ ਪਾ ਰੱਖਿਆ, ਚਾਹ ਬਹਾਨਾ ਬਣਾ ਰੱਖਿਆ ਜ਼ਿੰਦਗੀ ਦਾ, ਚਾਹ ਨੂੰ ਸਾਈਡ ਕਰ ਦਿਓ। ਉਹਦੀ ਜਗ੍ਹਾ ਤੁਸੀਂ ਕੀ ਕਰਨਾ, ਅਸ਼ਵਗੰਧ ਪਾਊਡਰ ਦਾ ਘੋਲਿਆ ਹੋਇਆ ਪਾਣੀ ਸਿਪ ਕਰ ਕਰਕੇ ਪੀਣਾ, ਹਫ਼ਤਾ ਮੇਰੀ ਗੱਲ ਮੰਨ ਲਓ, 15 ਦਿਨ ਮੇਰੀ ਗੱਲ ਮੰਨ ਲਓ, ਚਾਹੇ 1 ਮਹੀਨਾ ਜੇ ਮੰਨ ਲਈ ਫਿਰ ਤਾਂ ਸੋਨੇ 'ਤੇ ਹੀ ਸੁਹਾਗਾ। ਤੁਹਾਡੇ ਸਰੀਰ 'ਚ ਨਵੀਂ ਜਾਨ ਆਊਗੀ, ਸ਼ੂਗਰ ਕੰਟਰੋਲ ਹੋਣ ਲੱਗ ਜੂ। ਮੈਂ ਦੱਸੋ ਕੋਈ ਦਵਾਈ ਦਿੱਤੀ ਤੁਹਾਨੂੰ ਸ਼ੂਗਰ ਦੀ? ਨਹੀਂ ਦਿੱਤੀ, ਨਾ ਗੁੜਮਾਰ ਬੂਟੀ ਦਿੱਤੀ, ਨਾ ਜਾਮਣ ਦਿੱਤਾ, ਨਾ ਕਰੇਲਾ ਦਿੱਤਾ, ਨਾ ਮੇਥੀ ਦਿੱਤੀ, ਨਾ ਕੋਈ ਹੋਰ ਚੀਜ਼ ਦਿੱਤੀ, ਨਹੀਂ ਦਿੱਤੀ। ਸਿਰਫ ਮੈਂ 2 ਚੀਜ਼ਾਂ ਦੱਸੀਆਂ। ਤੀਜੀ ਚੀਜ਼ ਜਿਹੜੀ ਤੁਸੀਂ ਆਪ ਕਰਨੀ ਆ, ਉਹ ਵੀ ਤੁਸੀਂ ਉਹ ਕਰਨੀ ਆ, ਮੇਥੇ ਲੈਣੇ ਆ, ਮੋਟੇ ਵਾਲੇ ਮੇਥੇ ਲੈਣੇ ਆ, 15-20 ਦਾਣੇ, ਉਹਦੇ ਵਿੱਚ 10 ਕੁ ਦਾਣੇ ਕਲੌਂਜੀ ਦੇ ਪਾਉਣੇ ਆ, 1 ਚਮਚਾ ਉਹਦੇ ਵਿੱਚ ਤੁਸੀਂ ਪਾਉਣਾ ਕਾਲੇ ਛੋਲੇ, ਉਹ ਅੱਡ ਇੱਕ ਕਟੋਰੀ 'ਚ ਭਿਓ ਕੇ ਰੱਖ ਦਿਉ, ਉਹ ਤੁਸੀਂ ਚੱਬ ਚੱਬ ਕੇ ਖਾਣੇ ਸਵੇਰੇ, ਆਮਲੇ ਦਾ ਪਾਣੀ ਪੀਣ ਤੋਂ ਪਹਿਲਾਂ ਉਹ ਚੱਬ ਲਓ ਚੰਗੀ ਤਰ੍ਹਾਂ। ਜਦੋਂ ਤੁਸੀਂ ਉਹਨਾਂ ਨੂੰ ਖਾਣਾ ਚਬਾ ਚਬਾ ਕੇ ਨਾ, ਤਾਂ ਐਂ ਲੱਗੇ ਜਿਵੇਂ ਮੂੰਹ 'ਚ ਪਾਣੀ ਬਣ ਗਿਆ ਉਹਨਾਂ ਦਾ, ਫਿਰ ਉਹ ਪਾਣੀ ਨਾਲ ਸਿਪ ਕਰ ਕਰਕੇ ਪੀ ਲਓ, ਤਾਜ਼ੇ ਪਾਣੀ ਨਾਲ, ਜਿਹੜੇ ਪਾਣੀ 'ਚ ਭਿਓ ਕੇ ਰੱਖੇ ਸੀ ਉਸੇ ਪਾਣੀ ਨਾਲ ਪੀ ਲਓ। ਉਸ ਤੋਂ ਬਾਅਦ ਆਮਲੇ ਦਾ ਪਾਣੀ ਪੀਣਾ ਤੁਸੀਂ ਰਾਤ ਨੂੰ, ਸ਼ਾਮ ਨੂੰ ਪੀਣਾ, ਦੂਜੇ ਦਿਨ ਅਸ਼ਵਗੰਧਾ, ਮਤਲਬ ਸੇਮ ਡੇ ਸ਼ਾਮ ਨੂੰ 4 ਵਜੇ 5 ਵਜੇ ਅਸ਼ਵਗੰਧਾ ਦਾ ਪਾਣੀ ਪੀਣਾ ਘੋਲ ਕੇ। ਤਾਂ ਇਹ ਤੁਹਾਡੀ ਘਰੇਲੂ ਚੀਜ਼ ਹੈ। ਜੇ ਤੁਹਾਨੂੰ ਲੱਗਦਾ ਤੁਸੀਂ ਗੋਲੀਆਂ ਖਾ ਰਹੇ ਹੋ ਮੋਟੀਆਂ ਮੋਟੀਆਂ, 1000 ਮਿਲੀਗ੍ਰਾਮ ਖਾ ਰਹੇ ਹੋ, 1500 ਮਿਲੀਗ੍ਰਾਮ ਖਾ ਰਹੇ ਹੋ, ਜਾਂ ਤੁਹਾਡੇ ਟੀਕਾ ਲੱਗਦਾ ਇਨਸੂਲਿਨ ਦਾ, ਤਾਂ ਉਹਦੇ ਵਾਸਤੇ ਤੁਹਾਨੂੰ ਆਯੁਰਵੇਦ ਦੀ ਸ਼ਰਨ 'ਚ ਆਉਣਾ ਚਾਹੀਦਾ। ਮੇਰੀ ਗੱਲ ਨੂੰ ਨੋਟ ਕਰ ਲਿਓ, ਸਭ ਤੋਂ ਪਹਿਲਾਂ ਧੁੰਨੀ 'ਚ ਤੇਲ ਲਾਉਣਾ ਸ਼ੁਰੂ ਕਰੋ ਆਪਣੇ। ਤੇਲ ਕਿਹੜਾ ਲਾਉਣਾ, ਚਾਹੇ ਤਾਂ ਬਦਾਮ ਦਾ ਲਾਓ, ਚਾਹੇ ਕੋਕੋਨਟ ਦਾ ਲਾਓ, ਚਾਹੇ ਸਰ੍ਹੋਂ ਦਾ ਲਾਓ, ਪਰ ਸ਼ੁੱਧ ਲਾਓ, ਪਰ ਪਿਓਰ ਹੋਵੇ, ਨਕਲੀ ਨਾ ਲਾਓ।
क्योंकि असी की आ असी उन्हां चीज़ां च उलझ गए भी की लाइए। गोयल साहब तुसीं भी दस गए धुनी च तेल लाओ किहड़ा लाइए मिलदा नहीं, उन्हां लई असी असी खुद बनाया ये नाभी तेल आ, नाभी टच तेल आ। कई बार मैनू कमेंट दे विच लिख देंदे ने गोयल साहब गल्लां करदे करदे समान बेचण लग जांदे ने, उह है सारियां चीज़ां अपने कोल ही ने घरे पईआं ने। इह च की आ लसन ते प्याज दे रस तों बणिआ तेल आ, काली सरों दे विच बणाया घरे बना लिओ कोई दिक्कत नहीं। मैं नुस्खे इसलिए क्लीयर कर दिंदा हुंदा एक नार सौ बीमार, मैं कला इंसान शाम तक असी 200-250 पेशेंट नूं डील करदे आ क्लीनिक ते, और उहदे विचों असी किन्ने क लोकां नूं डील कर लांगे होर एक्सट्रा। ते जिहड़े लोकी घरे बना सकदे ने, जिहड़े वैद भरा मेरे सुणदे आ गल, उह इहनूं बना सकदे ने घरे, आपदे तरीके नाल वी बना सकदे ने, उह वी अगे सेवा कर सकदे ने लोकां नूं अपना पुन्न, नाले फलियां, नाले तुसीं उहनूं शुद्ध चीज़ बना के दिओ, नाले तुहानूं पैसे देणगे, तुहाडे बच्चे पढ़नगे, तुहाडी रोजी रोटी चलेगी। तां इह जिहड़ा शुद्ध ऑयल आ इहनूं तुसीं धुनी च लाउणा एक एक दो बूंदा रात नूं सौण लगे, दो बूंदा सवेरे नहाउण तों बाद, इह इह ला लो। चाहे घरे बणिआ होइआ वधिया देसी घिओ है गां दा मझ दा कोई होवे उह लगा लो, तां कि उह तुहानूं बहुत फायदा करूगा। और एक चीज़ होर नोट कर लो जी, क्योंकि अज घरेलू नुस्खे की गल कर रहा मैं शूगर के पेशेंट लई, लेकिन पहला मैं तुहानूं एक चीज़ होर दस दिंदा, जिहड़े लोकी गोलियां मोटिया मोटिया खांदे आ उन्हां गोलियां करके हार्ट ब्रेन लीवर कमज़ोर हो रहा, अखां की नज़र कमज़ोर हो रही है, बाल झड़ रहे आ, स्किन साड़ी बिल्कुल बुढ़िया वर्गी हो गई उम्र तो पहले ही, उस तो बाद दूजी गल की है सैक्स वीक हो गया, साड़ियां भैणां नूं भी प्रॉब्लम आउंदी है, साड़े वीरां नूं भी प्रॉब्लम आउंदी है कि उन्हां दा ग्रस्त जीवन डिस्टर्ब हो जाता, एक तो शूगर होगी टेंशन स्ट्रैस, दूजा अंदरों ऑर्गन काम नहीं कर रहे। तो उन्हां वास्ते सब तो वधिया चीज़ बनाई गई है, मैं तुहानूं अज एक चीज़ शो कर दिंदा मेरे कोल पई आ, इहनूं भी तुसीं घरे बना सकदे हो। ये उन्हां लोकां वास्ते बनाई गई है जिहड़े हुज्जा मार मार के सवेरे ठाणे पैंदे ने, उन्हां ने बनाउणा तां की आ, जिहड़ा बना सकदा है वह बना लिओ, जिहड़ा नहीं बना सकदा वह लै लिओ। ये मैनूं कहण तों पहलां यह सोचा करो भी गोयल ये बेचण लग्या होया, मैं बेचदा उन्हां नूं आ जिहड़े बना नहीं सकदे, समझ लिओ मेरी गल नूं। और इहनूं लैण वास्ते की आ, इहदे विच साफ साफ सारियां चीज़ां लिखतियां, कोई फार्मूलेशन की कमी नहीं छड्डी हुई, एक एक चीज़, लेकिन ये सारिया चीज़ा थोड़े को नोटिस दिया ने, ये भी उ चीज़ा ने। सब तो वधिया चीज़ ये की पाया कॉटन सीड, जिहड़ा पेनक्रैस के बीटा सैल नूं एक्टिव करन दी शक्ति रखता। कॉटन सीड मतलब बड़ेवे, बड़ेवें दे विचली गिरी जिहड़ी चिड़ी की जीभ जिन्नी कु हुंदी आ उह कढ के कल्ले कल्ले दे विचों किवें निकली, किवें पई, किवें ये चीज़ बनी। इस करके मैं नुस्खे जग जाहर कर दिंदा हुंदा कि इन्ने साडे कोल बनदे भी नहीं हैगे जिन्ने सानू चाहीदे आ, मतलब हुण साडे कल्ले पंजाब दी अगर मैं भरपाई करन लगा तां पंजाब पंजाब दे विच 3 करोड़ दी आबादी दे विचों 15% पेशेंट है। तुसीं हिसाब लाओ कित्थे तक जाके खड़दी है गल, किन्ने मरीजां नूं असीं दे लांगे, 200 मरीज नूं शाम नूं देंगे दवाई तां किन्ने हो जाणगे साल च, नहीं हो सकदे। तां इस करके ये जिहड़ा ये पाउडर है इहदा नाम भी स्पैशल रख्या गया डायबिटीज़ कंट्रोल पाउडर जी, इनू वैदवान.com ते जाके सर्च करोगे उत्थे भी मिलूगा तुहानूं, मेरे कोल आ सकदे हो, आके भी लै सकदे हो, घरे बैठे मंगाउणा घरे बैठे मंगा लिओ, कोरियर आऊगा, लेकिन उहनां लोकां नूं भेजिआ जांदा जिहड़े लोक सानूं पेमेंट साडे अकाउंट च पा दिंदे आ। इह गल बिल्कुल स्पष्ट आ, किसे नूं असीं COD नहीं दिंदे क्योंकि टाइम ही नहीं है और ना ही इन्ना प्रोडक्ट हुंदा, जिहदी पेमेंट आ जांदी आ उहनूं असीं भेज दिंदे आ। ते दूजी चीज़ इहदे नाल स्पैशल, इक तां इहदे विच जड़ियां बूटियां दे नाल नाल जिहड़ियां साडे ब्लड शूगर नूं नॉर्मल करदियां ने उहदे नाल नाल असीं दित्ता हैगा कॉटन सीड, बड़ेवें दी गिरी। दूजी चीज़ ये भी बड़ी सिंपल चीज़ है, इच हैगी है बड़ी सब तो चीज़ काली हल्दी, इहदे विच कैप्सूल है इच काली हल्दी और काला जीरा, और दूसरा हैगा काले जामुन दा बीज। हुण तुसीं कहोगे जामुन तां गोयल साहब काला ही हुंदा, तुसीं स्पैशली काला क्यों कहिंदे हो? एक स्पैशली काला जामुन हुंदा जिहदे वास्ते ग्रंथां च जिक्र कीता होया भी ये जामुन दा गिरी जिहड़ी आ शूगर दे पेशेंट लई इही फायदेमंद आ, दूजे नालों वखरा। और जिहड़े हैगे ने जो देखी जांदे ने चलदी चक्की देख के खड़ा कबीरा रोए, जिवें चक्की चलदी आ चली, तुसीं पंसारी कोल जांदे हो कहिंदे जामुन दे दो, गुड़मार दे दो, मेथी दे दो, करेले दे दो, फलाणा दे दो, नुस्खा लिखिया हुंदा उह करदा चक के फटाफट, उवें उह झाड़दा नहीं पोछदा नहीं, नाल कहि दिंदा घरे जा के झाड़ ली। उहदे विच की हुंदा जिहड़ी गुठली दी गिटक तुसीं लैंदे हो उह गिटक नूं कीड़ा लग्गिया होगा, इह ध्यान रखिओ उह लैणी ही नहीं, छड्ड दिओ, 4 दिन शूगर वध जाऊ कोई गल नहीं, पर उह नहीं खाणी असीं, उहनूं छड्ड दिओ। एक गुठली आ जिहड़ी बिल्कुल काली होगी
और वो जामन की गुठली है जो आप जामन खाने तो अंदरों जबान काली हो जाती है वो वाली जामन, एक जामन खाने अंदरों चिट्टी होंगी है, एक जामन खाने की गुठली भी काली होंगी है, गुठली के उपर भी कालापन होंगे, अंदरों गुद्दा भी काला होंगे, वो प्योर जामन होंगी है। उसकी जिहड़ी गुठली है उन्हों जे तुसी दंद लैके तोड़ना चाहो तो उन्हों ऐं लगू जिवें बट्टी चब रहे हो, कोई बट्टी पत्थर की, वो इन्नी स्ट्रोंग होंदी है। असी भी जदों उन्हों क्रश करते हैं क्रैशरां दे विच, साढ़े क्रैश कई बार क्रैशरां दे ब्लेड रुक जाते हैं क्योंकि साढ़े कोल तां क्विंटलां दे हिसाब च बननी है, तो वह जिहड़ी गुठली है वह कम करती है पेनक्रियास के उपर। और उहदे नाल सोने ते सुहागा की होया, काले जामुन दे पेड़ का ही गूंद गूंद लिया गया, क्योंकि साढ़े जिहड़े वैद्य जी आ डॉक्टर अनिल कुमार जी वो गल ही नहीं करते दूजी जी, वो इको ही गल कह के चुप कर जाते भी ये हैगा गोयल तो पा दो, नहीं फिर जो चलता दुनिया करती है ठगियां मार दी तू मरी जाई। मैं कहा भी ये काम नहीं करना, रब ने सब कुछ दिता रिटर्न करनी है लोगों की कर सकते हैं। कहता फिर काले जामुन का गूंद मंगा, बंगाल तो आऊगा। मंगाया काले जामुन का गूंद, जिहड़े भी पेशेंट नूं इहदे विच पाया असी, और जो भी पेशेंट नूं लैके जांदा काला जामुन गूंद का कैप्सूल बहुत ही किफायती है, बहुत ही रिजनेबल प्राइस ने सारे, आप आराम नाल लै सकते हैं। और उहदा जिहड़ा शूगर का लैवल है 3 महीने के बिल्कुल 80 तो 120 दे विच रहन लग जाता, खाना खा के भी उहदा शूगर का लैवल 160-150 रहन लग जाता। फिर असीं उहनूं कहिंदे हां हुण अपनी जिहड़ी दूजी दवाई अंग्रेजी तू खा रहे उहनूं रिड्यूस कर दे, इनसुलिन इंजैक्शन घटाउण की कोशिश कर अपने डॉक्टर की सलाह लैके, ਤਾਂ ਉਹਦੀਆਂ ਉਹ ਦਵਾਈਆਂ ਬੰਦ ਹੁੰਦੀਆਂ ਨੇ। ਫਿਰ ਉਹਨੂੰ ਇੱਕ ਨਾਲ ਜਿਹੜੀ ਵੱਡੀ ਪ੍ਰੋਬਲਮ ਧਰਮਿੰਦਰ ਜੀ ਆਪਾਂ ਸ਼ੇਅਰ ਕੀਤੀ ਆ ਉਹ ਸੀਗੀ ਕਬਜ਼ ਦੀ, ਜਿਹਨੂੰ ਕਬਜ਼ ਬਹੁਤ ਰਹਿੰਦੀ ਆ ਉਹਨੂੰ ਸ਼ੂਗਰ ਨਹੀਂ ਛੇਤੀ ਟੁੱਟਦੀ, ਉਹਦੀ ਸ਼ੂਗਰ ਵੱਧਦੀ ਰਹੂਗੀ, ਉਹਦੇ ਵਾਸਤੇ ਕਬਜ਼ ਨਾਸ਼ ਕੈਪਸੂਲ ਹੈ, ਇਹ ਇੱਕ ਕੈਪਸੂਲ ਡੇਲੀ ਰਾਤ ਨੂੰ ਖਾਣਾ 3 ਮਹੀਨੇ ਬਾਅਦ, ਕਿੰਨੀ ਪੁਰਾਣੀ ਕਬਜ਼ ਹੋਵੇ ਦੁਬਾਰਾ ਦਵਾਈ ਚੂਰਨ ਖਾਣ ਦੀ ਲੋੜ ਨਹੀਂ ਪੈਂਦੀ। ਇਹ ਇੱਕ ਆਪਦੇ ਆਪ 'ਚ ਬਹੁਤ ਗੁੱਡ ਮੈਡੀਸਨ ਬਣੀ ਹੈ, ਰਿਸਰਚ ਮੈਡੀਸਨ ਹੈ, ਔਰ 3-4 ਦਵਾਈਆਂ ਪਾ ਕੇ ਬਣੀ ਹੈ। ਜਦੋਂ ਤੁਸੀਂ ਇਹਦੇ ਉੱਤੇ ਪੜੋਗੇ ਤੁਹਾਨੂੰ ਐਂ ਲੱਗੂ ਇਹ ਕੀ ਕਰੂੰ ਅਸੀਂ ਤਾਂ ਇੰਨਾ ਕੁਛ ਖਾ ਲਿਆ, ਪਰ ਜਦੋਂ ਤੁਸੀਂ ਆਪਦੇ ਹੱਥ ਨਾਲ ਵੀ ਇਹ ਚੀਜ਼ਾਂ ਬਣਾ ਕੇ ਖਾਓਗੇ ਫਿਰ ਤੁਹਾਨੂੰ ਰਿਜ਼ਲਟ ਆਊਗਾ, ਪਤਾ ਲੱਗੂਗਾ। ਬਾਕੀ ਗੋਇਲ ਸਾਹਿਬ ਨੇ ਕੁਛ ਨਾ ਕੁਛ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਤੁਸੀਂ ਪੰਚਮ ਹਲਦੀ, ਇਹ ਮੈਂ ਬਾਈ ਸਪੋਰਟ ਦਿੰਦਾ ਰਹਿੰਦਾ ਜਿਹਨਾਂ ਸ਼ੂਗਰ ਦੇ ਮਰੀਜ਼ਾਂ ਨੂੰ, ਕਿਉਂਕਿ ਦਾਰੂ ਹਲਦੀ ਅੰਬਾ ਹਲਦੀ ਪਾਈ ਹੋਈ ਆ ਉਹਦੇ ਵਿੱਚ, ਉਹ ਸ਼ੂਗਰ ਨੂੰ ਅਤੇ ਕੋਲੈਸਟਰੋਲ ਨੂੰ ਕੰਟਰੋਲ ਕਰਦੀ ਆ, ਤਾਂ ਕਿ ਕੋਲੈਸਟਰੋਲ ਅਤੇ ਸ਼ੂਗਰ ਦਾ ਇੱਕ ਕੰਬੀਨੇਸ਼ਨ ਹੈ, ਇਹ ਰਲ ਕੇ ਚੱਲਦਾ ਆਪਸ 'ਚ, ਕਦੇ ਸ਼ੂਗਰ ਵੱਧ ਗਈ ਕਦੇ ਕੋਲੈਸਟਰੋਲ, ਪਹਿਲਾਂ ਕੋਲੈਸਟਰੋਲ ਜ਼ਿਆਦਾ ਹੋਣ ਤੋਂ ਬਾਅਦ ਹੀ ਸ਼ੂਗਰ ਜ਼ਿਆਦਾ ਪੈਦਾ। ਅੱਛਾ ਗੁਲ ਸਾਹਿਬ, ਇੱਕ ਸ਼ੂਗਰ ਦੇ ਨਾਲ ਨਾਲ ਸੈਕਸ਼ੂਅਲ ਵੀਕਨੈਸ ਵੀ ਆ ਜਾਂਦੀ ਹੈ, ਉਹ ਵੱਡੀ ਪ੍ਰੋਬਲਮ ਹੈ। ਹਾਂ, ਉਹਦੇ ਵਾਸਤੇ ਵੀ ਆਪਾਂ ਕੁਝ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਕਿਸ ਤਰ੍ਹਾਂ ਉਹਨੂੰ ਵੀ ਹੱਲ ਕੀਤਾ ਜਾ ਸਕਦਾ। ਉਹ ਮੈਂ ਤੁਹਾਨੂੰ ਦੱਸਦਾ, ਇਹ ਤਾਂ ਮਾਰਕੀਟ 'ਚ ਹੀ ਦਿੱਤਾ ਜੀ ਮੈਂ ਪ੍ਰੋਡਕਟ, ਜਿਹੜੇ ਡਾਇਬਟਿਕ ਪੇਸ਼ੈਂਟ ਆ, ਜਿਹੜੇ ਮੈਂ ਕਹਿੰਦਾ ਕਿਸੇ ਵੀ ਚੀਜ਼ 'ਤੇ ਭਰੋਸਾ ਨਹੀਂ ਕਰਦੇ, ਉਹਨਾਂ ਨੂੰ ਇੱਕੋ ਚੀਜ਼ 'ਤੇ ਭਰੋਸਾ ਵੀ ਮੈਂ ਤਾਂ ਜੀ PGI ਜਾਂਦਾ, ਮੈਂ ਤਾਂ ਜੀ ਫੋਰਟੇਜ ਦੇ ਵਿੱਚ ਜਾਂਦਾ, ਜਾਂ ਮੈਂ ਤਾਂ ਜੀ ਰਜਿੰਦਰਾ ਹਸਪਤਾਲ ਜਾਂਦਾ, ਜਾਂ ਮੈਂ DMC ਜਾਂਦਾ। ਮੰਨ ਲਓ ਉਹਨਾਂ ਦਾ ਵਿਸ਼ਵਾਸ ਹੈ ਇਹਨਾਂ ਚੀਜ਼ਾਂ ਦੇ ਉੱਤੇ ਕਿ ਅਸੀਂ ਜਦੋਂ ਤੱਕ ਐਡੇ ਬੜੇ ਇੰਸਟੀਚਿਊਟ 'ਚ ਜਾ ਕੇ ਐਡੇ ਬੜੇ ਡਾਕਟਰ ਦਾ ਨਾਂ ਨਹੀਂ ਰਿਸ਼ਤੇਦਾਰਾਂ ਨੂੰ ਦੱਸਾਂਗੇ ਵੀ ਫਲਾਣੇ ਡਾਕਟਰ ਨੂੰ ਮੈਂ ਦਿਖਾ ਕੇ ਦਵਾਈ ਲੈਣਾ, ਦਵਾਈ ਉਹੀ ਹੈ ਬਸ, ਚੇਂਜ ਹੈ ਥੋੜ੍ਹਾ ਜਿਹਾ। ਲੇਕਿਨ ਉਹ ਲੋਕ ਵੀ ਇਹ ਚੀਜ਼ 'ਤੇ ਭਰੋਸਾ ਕਰਕੇ X Plus Gold ਤੇ, ਇਹ ਗੱਲ ਮੰਨਣੀ ਪਊਗੀ ਧਰਮਿੰਦਰ ਜੀ ਕਿ ਇਹ ਕੈਪਸੂਲ ਨੇ ਆਪਦਾ ਲੋਹਾ ਆਪ ਮਨਾਇਆ। ਇਹ ਕੈਪਸੂਲ ਬਣਿਆ ਸੀ, ਜਿਹੜੇ ਲੋਕ ਨਸ਼ੇ ਕਰਦੇ ਸੀਗੇ ਉਹ ਨਸ਼ੇ ਜਦੋਂ ਛੱਡਦੇ ਸੀ ਨਾ ਉਹਨਾਂ ਨੂੰ ਮਰਦਾਨਾ ਕਮਜ਼ੋਰੀ ਆਉਂਦੀ ਸੀ ਜੀ, ਉਹ ਤਾਂ ਨਸ਼ੇ ਵੱਲ ਦੁਬਾਰਾ ਚਲੇ ਜਾਂਦੇ ਸੀ, ਉਹਨਾਂ ਲਈ ਬਣਿਆ ਸੀਗਾ। ਤਾਂ ਇੱਕ ਆਈ ਨਸ਼ਾ ਕਰਨ ਵਾਲੀ ਕਹਿੰਦਾ ਜੀ ਮੇਰੇ ਬਾਪੂ ਨੂੰ ਸ਼ੂਗਰ ਸੀ, ਉਹ ਵੀ ਕਮਜ਼ੋਰ ਜਿਹਾ ਰਹਿੰਦਾ ਸੀ, ਮੈਂ ਆਹ ਕੈਪਸੂਲ ਉਹਨਾਂ ਨੂੰ ਵੀ ਖਵਾਤਾ, ਕਹਿੰਦਾ ਹੁਣ ਉਦੋਂ ਦੇ ਉਹ ਠੀਕ ਨੇ, ਉਹ ਮੇਰੇ ਦਿਮਾਗ 'ਚ ਪਾ ਗਿਆ ਜੀ। ਇਹਨੂੰ ਫਿਰ ਅਸੀਂ ਉਦੋਂ ਬਾਅਦ ਇਸ ਚੀਜ਼ ਲਈ ਲਾਂਚ ਕਰਤਾ ਕਿ ਕਿਸੇ ਵੀ ਕਾਰਨ, ਚਾਹੇ ਸ਼ੂਗਰ ਕਾਰਨ, BP ਕਾਰਨ, ਜੋੜਾਂ ਦੇ ਦਰਦਾਂ ਕਾਰਨ, ਕਿਸੇ ਵੀ ਕਾਰਨ ਅਗਰ ਤੁਹਾਨੂੰ ਸੈਕਸ ਕਮਜ਼ੋਰੀ ਆ ਰਹੀ ਹੈ, ਮਰਦਾਨਾ ਕਮਜ਼ੋਰੀ ਆ ਰਹੀ ਹੈ, ਵੀਕਨੈਸ ਆ ਰਹੀ ਹੈ, ਤਾਂ ਇਹ ਇੱਕ ਕੈਪਸੂਲ ਰੋਜ਼ ਸਵੇਰੇ 11 ਵਜੇ ਦੁੱਧ ਨਾਲ, ਚਾਹ ਨਾਲ ਜਾਂ ਗਰਮ ਪਾਣੀ ਨਾਲ ਕਿਸੇ ਤਰ੍ਹਾਂ ਵੀ ਤੁਸੀਂ ਲੈ ਸਕਦੇ ਹੋ। ਇਹਨੂੰ ਲੈਣ ਦਾ ਸਭ ਤੋਂ ਵਧੀਆ ਵੇਲਾ 10 ਤੋਂ 11 ਵਜੇ ਸਵੇਰੇ, ਔਰ ਪਹਿਲੇ ਦਿਨ ਤੋਂ ਇਹਦਾ ਰਿਜ਼ਲਟ ਆਉਂਦਾ। ਜਿਹੜਾ ਇਹ ਕਹਿੰਦਾ ਨਾ ਵੀ ਮੈਨੂੰ 6 ਮਹੀਨੇ ਹੋ ਗਏ, ਮੈਨੂੰ ਸਾਲ ਹੋ ਗਿਆ, ਅਸੀਂ ਤਾਂ ਇੱਕ ਦੂਜੇ ਨਾਲ ਗੱਲਬਾਤ ਕਰਕੇ ਨਹੀਂ ਦੇਖੀ, ਉਹ ਵੀ ਮਤਲਬ ਸਾਨੂੰ 3-4 ਦਿਨ ਦੱਸ ਦਿੰਦਾ ਵੀ ਗੋਇਲ ਸਾਹਿਬ ਸ਼ੂਗਰ ਤਾਂ ਜਦ ਠੀਕ ਹੋਊ ਮੇਰੀ ਆਹ ਟੈਨਸ਼ਨ ਦੂਰ ਹੋ ਗਈ, ਇਹਨੂੰ ਬਾਜ਼ਾਰ 'ਚੋਂ ਖਰੀਦ ਕੇ ਖਾ ਲਓ, ਮੈਡੀਕਲ ਸਟੋਰਾਂ 'ਤੇ ਮਿਲਦਾ। ਔਰ 20 ਕੈਪਸੂਲ ਦੀ ਪੈਕਿੰਗ ਹੈ ਇਹਦੇ ਨਾਲ, 20 ਨਾਲ ਮੈਂ 5 ਫ੍ਰੀ ਵੀ ਦਿੱਤੇ ਹੋਏ ਆ, ਉਹ ਮੈਂ ਕੰਪਲੀਮੈਂਟਰੀ ਦੇ ਰਿਹਾ, ਉਹ ਕੋਈ ਮੇਰਾ ਕੋਈ ਕਿਸੇ ਦੇ ਅਹਿਸਾਨ ਨਹੀਂ, ਮੈਨੂੰ ਐਂ ਹੁੰਦਾ ਵੀ ਚਲੋ ਜਿੰਨਾ ਕੁ ਅਸੀਂ ਕਰ ਸਕਦੇ ਹਾਂ। ਇਹ 20 ਕੈਪਸੂਲ ਤੁਸੀਂ ਜਿਹੜੇ ਵੀ ਮੈਡੀਕਲ ਸਟੋਰ ਤੋਂ ਖਰੀਦੋਗੇ ਉਹਨੂੰ ਕਹੋ ਕਿ ਵੀ 5 ਕੈਪਸੂਲ ਵੀ ਇਹਦੇ ਨਾਲ ਫ੍ਰੀ ਨੇ ਡੱਬੀ 'ਚ, ਉਹ ਵੀ ਦਿਓ, ਉਹ ਦਊਗਾ, ਤਾਂ ਇਹ ਮੰਗਣੇ ਪੈਣਗੇ, ਆਪੇ ਕੋਈ ਨਹੀਂ ਦਿੰਦਾ। ਹਰੇਕ ਬੰਦਾ ਜਿਹੜਾ ਹੈਗਾ ਉਹ ਐਂ ਸਮਝਦਾ ਵੀ ਬਾਬੇ ਨਾਨਕ ਦੀ ਫੋਟੋ ਲਾਈ ਹੋਈ ਆ,
ਜਦੋਂ ਤੱਕ ਕੋਈ ਪ੍ਰੋਬਲਮ ਆ ਗਈ ਫਿਰ ਉਹਦੇ ਮੂਹਰੇ ਖੜ੍ਹ ਜਾਂਦਾ ਵੀ ਠੀਕ ਆ, ਫਿਰ ਉਹਨੂੰ ਐਂ ਲੱਗਦਾ ਬਾਬਾ ਨਾਨਕ ਇੱਥੇ ਹੀ ਖੜ੍ਹਾ, ਜਦੋਂ ਫਿਰ ਮੁਰਗੀ ਵੱਢਦਾ ਫਿਰ ਉਹਨੂੰ ਐਂ ਲੱਗਦਾ ਵੀ ਇਹ ਤਾਂ ਫੋਟੋ ਹੈ, ਇਹ ਤਾਂ ਹੈ ਨਹੀਂ। ਤਾਂ ਇਸ ਕਰਕੇ ਤੁਸੀਂ ਇਹ ਚੀਜ਼ ਦਾ ਗੌਰ ਕਰਨਾ ਕਿ ਇਹ ਚੀਜ਼ ਤੁਸੀਂ ਮੰਗਣੀ ਆ, ਮੰਗ ਕੇ ਲੈਣੀ ਆ। ਔਰ ਐਕਸ ਪਲੱਸ ਗੋਲਡ ਹਰ ਮੈਡੀਕਲ ਸਟੋਰ 'ਤੇ ਹੈ, ਔਰ ਕੋਈ ਵੀ ਇਹਦੇ ਵਿੱਚ ਕਿਸੇ ਚੀਜ਼ ਐਸੀ ਚੀਜ਼ ਕੋਈ ਨਹੀਂ ਹੈਗੀ ਜਿਹਦੇ ਨਾਲ ਆਪਾਂ ਨੂੰ ਕੋਈ ਨੁਕਸਾਨ ਹੋਵੇ, ਆਪਾਂ ਨੂੰ ਕਿਸੇ ਕਿਸਮ ਦਾ ਬਲੱਡ ਵਧੇ ਜਾਂ ਕੋਈ ਹੋਰ ਥਕਾਵਟ ਹੋਵੇ। ਇਹ ਇਹ ਜ਼ਰੂਰੀ ਨਹੀਂ ਹੈ ਕਿ ਸ਼ਕਤੀ ਵਾਸਤੇ ਅਸੀਂ ਦਿੰਦੇ ਹਾਂ ਕਿ ਮਰਦਾਨਾ ਸ਼ਕਤੀ ਵਾਸਤੇ ਆ, ਇਹ ਉਹਨਾਂ ਲੋਕਾਂ ਵਾਸਤੇ ਵੀ ਆ ਜਿਹੜੇ ਇਹ ਕਹਿੰਦੇ ਰਹਿੰਦੇ ਆ ਗੋਲ ਸਾਹਿਬ ਕੋਈ ਇਹੋ ਜਿਹੀ ਚੀਜ਼ ਦੇ ਦਿਓ ਥਕਾਵਟ ਨਾ ਹੋਵੇ। ਤਾਂ ਮੈਂ ਤੁਹਾਨੂੰ ਇਹ ਚੀਜ਼ ਦੱਸ ਦਿੰਦਾ ਵੀ ਘੱਟੋ ਘੱਟ 500-600 ਕੈਪਸੂਲ ਤਾਂ ਮੈਂ ਇਹ ਆਪ ਕਰਦਾ ਹੋਊਗਾ, ਸਵੇਰੇ ਗੱਡੀ 'ਚ ਰੱਖਿਆ ਹੋਇਆ 10 ਵਜੇ ਖਾ ਲੈਣਾ। ਇਹ ਇੱਕ ਬਾਡੀ ਦਾ ਐਨਰਜੈਟਿਕ ਟੋਨਿਕ ਆ, ਇਹਦੇ ਵਿੱਚ ਅਸ਼ਵਗੰਧ, ਸਤਾਵਰ, ਸਫੇਦ ਮੁਸਲੀ, ਸਾਲ, ਪੰਜਾ ਸਾਲ, ਮਿਸ਼ਰੀ, ਕਿੰਨੀਆਂ ਹੀ ਜੜੀਆਂ ਬੂਟੀਆਂ ਪਈਆਂ। ਸਭ ਤੋਂ ਵਧੀਆ ਚੀਜ਼ ਪਈ ਹੋਈ ਆ ਕੌਂਚ ਦਾ ਬੀਜ, ਔਰ ਨਾ ਤਾਂ ਇਹਦੇ ਨਾਲ ਮੋਟਾਪਾ ਵਧੇ, ਨਾ ਇਹਦੇ ਨਾਲ ਕਮਜ਼ੋਰੀ ਆਵੇ, ਨਾ ਥਕਾਵਟ ਹੋਵੇ। ਬ੍ਰੇਨ ਸ਼ਾਰਪ ਹੁੰਦਾ, ਬਾਡੀਜ਼ ਦੇ ਵਿੱਚ ਵੀਕਨੈਸ ਨਹੀਂ ਆਉਂਦੀ। ਔਰ ਇਹਦਾ ਕੈਪਸੂਲ ਦਾ ਰੰਗ ਦੇਖੋ, ਮੈਂ ਕਲਰ 'ਤੇ ਵੀ ਧਿਆਨ ਦਿੱਤਾ, ਪੈਕਿੰਗ 'ਤੇ ਵੀ ਧਿਆਨ ਦਿੱਤਾ, ਤਾਂ ਕਿ ਤੁਸੀਂ ਜਦੋਂ ਖਰੀਦੋ ਤੁਹਾਨੂੰ ਪ੍ਰਾਊਡ ਫੀਲ ਹੋਵੇ ਕਿ ਅਸੀਂ ਕੋਈ ਚੰਗੀ ਚੀਜ਼ ਖਰੀਦ ਰਹੇ ਹਾਂ। ਔਰ ਇਹਦੇ ਉੱਤੇ ਕੈਪਸੂਲ ਦੇ ਉੱਤੇ ਇਕੱਲੇ ਇਕੱਲੇ ਕੈਪਸੂਲ ਦੇ ਉੱਤੇ ਐਕਸ ਪਲੱਸ ਪ੍ਰਿੰਟ ਕਰਾਇਆ, ਤਾਂ ਕਿ ਕੋਈ ਆਪਾਂ ਨੂੰ ਗਲਤ ਚੀਜ਼ ਦੇਣ ਦੀ ਕੋਸ਼ਿਸ਼ ਨਾ ਕਰੇ। ਜੀ ਬਿਲਕੁਲ ਗੁਲ ਸਾਹਿਬ, ਤੁਹਾਡੇ ਜਿਹੜੇ ਪ੍ਰੋਡਕਟ ਨੇ, ਦਵਾਈਆਂ ਨੇ, ਆਯੁਰਵੈਦਿਕ ਪੂਰੀ ਤਰ੍ਹਾਂ ਦੇ ਨਾਲ ਕਾਰਗਰ ਸਿੱਧ ਹੋ ਰਹੀਆਂ ਨੇ, ਕਿਉਂਕਿ ਅਸੀਂ ਵੀ ਅਕਸਰ ਜਦੋਂ ਵਿਚਾਰ ਜਾਂਦੇ ਹਾਂ ਦਰਸ਼ਕਾਂ ਦੇ ਤਾਂ ਉਹਨਾਂ ਦੇ ਕਾਫੀ ਸਾਨੂੰ ਕਮੈਂਟ ਅਜਿਹੇ ਆ ਜਾਂਦੇ ਨੇ ਕਿ ਇਹ ਬਿਲਕੁਲ ਸਹੀ ਹੈ ਜੋ ਤੁਸੀਂ ਜਾਣਕਾਰੀ ਦਿੰਦੇ ਨੇ, ਗੁਲ ਸਾਹਿਬ ਦਿੰਦੇ ਨੇ। ਸੋ ਗੁਲ ਸਾਹਿਬ ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਜੀ ਤੁਹਾਡਾ ਵੀ ਧਰਮਿੰਦਰ ਜੀ, ਬਹੁਤ ਬਹੁਤ ਧੰਨਵਾਦ। ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਬਿਲਕੁਲ ਦਰਸ਼ਕੋ, ਤੁਸੀਂ ਵੀ ਜੇਕਰ ਸ਼ੂਗਰ ਦੀ ਸਮੱਸਿਆ ਤੋਂ ਪੀੜਤ ਹੋ ਤਾਂ ਐਡਰੈਸ ਅਤੇ ਪਤਾ, ਮੋਬਾਈਲ ਨੰਬਰ ਸਾਰਾ ਕੁਝ ਸਕਰੀਨ ਦੇ ਉੱਤੇ ਚੱਲ ਰਿਹਾ ਹੈ, ਤੁਸੀਂ ਕਾਲ ਕਰਕੇ ਆਓ ਤਾਂ ਤੁਹਾਡਾ ਸਮਾਂ ਜ਼ਾਇਆ ਨਹੀਂ ਹੋਏਗਾ ਅਤੇ ਤੁਹਾਨੂੰ ਸੁਭਾਸ਼ ਗੋਇਲ ਜੀ ਮਿਲਣਗੇ, ਇਹਨਾਂ ਦੀ ਪੂਰੀ ਟੀਮ ਮਿਲੇਗੀ ਅਤੇ ਤੁਸੀਂ ਆ ਕੇ ਆਪਣਾ ਟ੍ਰੀਟਮੈਂਟ ਕਰਵਾ ਸਕਦੇ ਹੋ। ਜਿੰਨੀਆਂ ਕੁ ਦਵਾਈਆਂ ਇਹਨਾਂ ਨੇ ਦੱਸ ਦਿੱਤੀਆਂ ਨੇ ਵਿਧੀ ਦੁਬਾਰਾ ਫਿਰ ਦੱਸੀ ਜਾਵੇਗੀ, ਸੋ ਤੁਸੀਂ ਜ਼ਰੂਰ ਆਉਣਾ ਹੈ ਜੀ ਅਤੇ ਆ ਕੇ ਆਪਣਾ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸ਼ੂਗਰ ਦੇ ਨਾਲ ਕਮਜ਼ੋਰੀ ਆ, ਸ਼ੂਗਰ ਦੇ ਨਾਲ ਤੁਹਾਨੂੰ ਹੋਰ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਦਾ ਇਲਾਜ ਤੁਸੀਂ ਇੱਥੇ ਆ ਕੇ ਕਰਵਾ ਸਕਦੇ ਹੋ। ਅਤੇ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ, ਨਵੇਂ ਰੋਗ ਦੇ ਉੱਤੇ ਗੱਲਬਾਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ। ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ, ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 ਵਜੇ D5 ਚੈਨਲ ਪੰਜਾਬੀ ਤੇ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com D5 ਚੈਨਲ ਪੰਜਾਬੀ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।